ਬੱਸ ਅਤੇ ਮੋਟਰਸਾਈਕਲ ਦੀ ਭਿਆਨਕ ਟੱਕਰ 'ਚ ਮੋਟਰਸਾਈਕਲ ਸਵਾਰ ਦੀ ਮੌਕੇ 'ਤੇ ਹੀ ਮੌਤ ਹੋ ਗਈ। ਇਸ ਤੋਂ ਬਾਅਦ ਗੁੱਸੇ 'ਚ ਆਈ ਭੀੜ ਨੇ ਬੱਸ ਦੀ ਭੰਨ ਤੋੜ ਕਰਕੇ ਅੱਗ ਲਗਾ ਦਿੱਤੀ। ਘਟਨਾ ਲੁਧਿਆਣਾ ਦੇ ਬਸਤੀ ਜੋਧੇ ਵੱਲ ਚੌਂਕ ਦੀ ਹੈ। ਘਟਨਾ 'ਚ ਮੋਟਰਸਾਈਕਲ ਸਵਾਰ ਵਿਅਕਤੀ ਨੇ ਮੌਕੇ 'ਤੇ ਹੀ ਦਮ ਤੋੜ ਦਿੱਤਾ ਅਤੇ ਬੱਸ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ PRTC ਕੰਪਨੀ ਦੀ ਇਹ ਬੱਸ ਜਲੰਧਰ ਸਾਈਡ ਤੋਂ ਬਸਤੀ ਜੋਧੇ ਵੱਲ ਹੁੰਦੇ ਹੋਏ ਬੱਸ ਸਟੈਂਡ ਨੂੰ ਜਾ ਰਹੀ ਸੀ। ਉਸ ਵੇਲੇ ਹੀ ਸਾਹਮਣੇ ਤੋਂ ਬਾਈਕ ਸਵਾਰ ਨੌਜਵਾਨ ਬੱਸ ਦੀ ਚਪੇਟ 'ਚ ਆ ਗਿਆ, ਜਿੱਥੇ ਨੌਜਵਾਨ ਦੀ ਮੌਕੇ 'ਤੇ ਹੀ ਮੌਤ ਹੋ ਗਈ। ਦੱਸਿਆ ਜਾਂਦਾ ਹੈ ਕਿ ਮ੍ਰਿਤਕ ਅਰਵਿੰਦ ਨਾਮ ਦਾ ਇਹ ਨੌਜਵਾਨ ਸੁਭਾਸ਼ ਨਗਰ ਖੇਤਰ ਦਾ ਸੀ, ਜਿਸ ਦੀ ਕਿ ਉਮਰ 35 ਸਾਲ ਦੀ ਸੀ। ਉਹ ਪਲੇਵੇ ਸਕੂਲ ਦਾ ਸੰਚਾਲਕ ਸੀ। ਲੁਧਿਆਣਾ ਤੋਂ ਮੋਹਨ ਦੀ ਰਿਪੋਰਟ, ਪੰਜਾਬੀ ਟੱਚ TV।